ਉਹ ਕਹਿੰਦੇ ਆ ਨਾ, ਕੋਲਡ ਵੈਦਰ ਵਾਰਮ ਹਾਰਟਸ। ਸਰਦੀਆਂ 'ਚ ਮੌਸਮ ਤਾਂ ਕਾਫੀ ਠੰਡਾ ਹੋ ਜਾਂਦਾ ਹੈ, ਪਰ ਸਾਰਿਆਂ ਦਾ ਹਾਵ ਭਾਵ ਕਾਫੀ ਵਾਰਮ ਤੇ ਕੋਜ਼ੀ ਹੋ ਜਾਂਦਾ ਹੈ। ਠੰਡੇ ਠੰਡੇ ਹੱਥਾਂ ਨਾਲ ਆਪਣੇ ਭਰਾ ਨੂੰ ਤੰਗ ਕਰਨਾ, ਠੰਡ ਨਾਲ ਮੁਰਝਾਏ ਹੋਏ ਬਾਲਾਂ ਤੇ ਕੋਸੇ ਕੋਸੇ ਤੇਲ ਨਾਲ ਸਰਦੀ ਮਾਲਿਸ਼ ਕਰਾਉਣਾ, ਮਾਂ ਦੇ ਹੱਥ ਦੀ ਗਰਮਾ ਗਰਮ ਰੋਟੀ ਤੇ ਚਾਹ, ਸਰਦੀਆਂ 'ਚ ਰਜਾਈ ਦੇ ਨਿੱਘ ਦਾ ਆਨੰਦ ਲੈਣਾ। ਪੰਜਾਬ 'ਚ ਵਿੰਟਰਸ ਇੱਦਾਂ ਹੀ ਹੁੰਦੀ ਹੈ ਨਾ। ਵਿੰਟਰਸ ਦੇ ਘਟਦੇ ਟੈਂਪਰੇਚਰ ਦੀ ਇੱਕ ਚੀਜ਼ ਹੈ ਜਿਹੜੀ ਸਾਨੂੰ ਬਹੁਤ ਤੰਗ ਕਰਦੀ ਹੈ। ਯੈਸ, ਯੂ ਗੈਸਡ ਇਟ ਰਾਈਟ, ਸਰਦੀ ਖਾਂਸੀ। ਪਰ ਮੇਰਾ ਫੰਡਾ ਸਿੰਪਲ ਹੈ, ਪ੍ਰੋਬਲਮ ਨੂੰ ਦੇਖਦੇ ਹੀ ਜੜ ਤੋਂ ਪੁੱਟ ਦਿਓ, ਬਿਕਾਜ਼ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਿਉਰ। ਤਾਂ ਜਦ ਵੀ ਘਰ 'ਚ ਕਿਸੇ ਨੂੰ ਵੀ ਸਰਦੀ ਖਾਂਸੀ ਦਾ ਮੈਂ ਪਹਿਲਾ ਸਾਈਨ ਵੇਖਦੀ ਹਾਂ, ਉਹਨਾਂ ਨੂੰ ਮੈਂ ਝੱਟ ਨਾਲ ਹਮਦਰਦ ਜੋਸ਼ੀਨਾ ਪਿਲਾਉਂਦੀ ਹਾਂ। ਆ ਐਲਕੋਹਲ ਫ੍ਰੀ ਹੈ ਤੇ ਸਾਰਾ ਦਿਨ ਸਰਦੀ ਖਾਂਸੀ ਤੋਂ ਰਿਲੀਫ ਮਿਲਦਾ ਹੈ, ਉਹ ਵੀ ਵਿਦਆਊਟ ਐਨੀ ਡਰਾਊਜ਼ੀਨੈਸ, ਐਂਡ ਇਟ ਇਜ਼ ਪਿਓਰ ਹਰਬਲ ਤੇ ਇਹਦੇ ਵਿੱਚ ਤੁਲਸੀ ਮੁਲੱਠੀ ਵੀ ਹੈ। ਸੋ ਦੈਟਸ ਵਾਈ ਇਹ ਘਰ ਦੇ ਛੋਟੇ ਤੇ ਵੱਡੇ ਸਭ ਨੂੰ ਸੂਟ ਕਰਦਾ ਹੈ। ਮੈਂ ਤਾਂ ਹਮਦਰਦ ਜੋਸ਼ੀਨਾ ਨਾਲ ਸਰਦੀਆਂ 'ਚ ਵੀ ਸਰਦੀ ਦਾ ਦੀ ਐਂਡ ਕਰ ਦਿੰਦੀ ਹਾਂ, ਸੋ ਦੈਟ ਵਿੰਟਰਸ ਨੂੰ ਇੰਜੋਏ ਕਰਨ ਵਿੱਚ ਕੋਈ ਕਮੀ ਨਾ ਆਏ।